ਹੈਲੋ ਦੋਸਤੋ, ਆਪਣੀ ਗੱਡੀ ਹੋ ਚੁੱਕੀ ਆ ਲੋਡ ਤੇ ਆਪਾਂ ਹੁਣ ਗੁਹਾਟੀ ਨੂੰ ਜਾਵਾਂਗੇ ਤੇ ਵੇਖ ਸਕਦੇ ਹੋ ਗੱਡੀ ਦਾ ਤਰਪਾਲ ਪਾ ਲਈ ਆਪਾਂ ਤੇ ਕਰੋ ਚੈੱਕ ਮਗਰੋਂ ਗੱਡੀ ਹੋ ਗਈ ਲੋਡ। ਆਪਾਂ ਨਿਕਲਾਂਗੇ ਇੱਥੋਂ ਟਾਈਮ ਨਾਲ ਨਾਲ ਗੱਡੀ ਆ ਸਾਰਾ ਲੋਡ ਕੀਤੀਆਂ ਹੋਈਆਂ ਨੇ ਆਪਾਂ ਵੀ ਰੈਡੀ ਆਪਾਂ ਜਾਵਾਂਗੇ ਗੁਹਾਟੀ ਫਿਰ ਉੱਧਰ ਜਾਵਾਂਗੇ ਪਠਾਨ ਨੂੰ ਉੱਥੋਂ ਫਿਰ ਆਵਾਂਗੇ ਭਰ ਕੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਦੋਸਤੋ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਮੈਂ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦਾ ਰਹਾਂ ਤੁਹਾਡੇ ਲਈ। ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਦੋਸਤੋ ਨਵੇਂ ਵੀਡੀਓ ਦਾ ਆਉਂਦੀਆਂ ਰਹਿਣ, ਤੁਹਾਡੇ ਨੋਟੀਫਿਕੇਸ਼ਨ ਆਉਂਦਾ ਰਹੂਗਾ ਤੁਹਾਡੇ ਕੋਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਦੋਸਤੋ।